ਸ੍ਰੀ ਅਕਾਲ ਜੀ ਐਂਡ ਵੈਲਕਮ ਟੂ ਦਾ ਆਲ ਨਿਊ ਐਪੀਸੋਡ ਆਫ ਟੱਚ ਡਾਊਨ ਪੰਜਾਬ। ਅੱਜ ਇੱਦਾਂ ਕਰਦੇ ਹਾਂ ਜੀ, ਤੁਹਾਨੂੰ ਪੰਜਾਬ ਦਾ ਵਿਆਹ ਦਿਖਾਉਂਦੇ ਹਾਂ। ਇਹ ਵਿਆਹ ਕੋਈ ਆਮ ਵਿਆਹ ਨਹੀਂ, ਬਹੁਤ ਹੀ ਖਾਸ ਵਿਆਹ। ਖਾਸ ਕਿਉਂ ਵੀ? ਕਿਉਂਕਿ ਇਹ ਕਿਸੇ ਆਮ ਬੰਦੇ ਦਾ ਨਹੀਂ, ਬੜੇ ਖਾਸ ਬੰਦੇ ਦਾ ਵਿਆਹ ਆ। ਖਾਸ ਕੌਣ? ਹੁਣ ਸਾਰਾ ਕੁਝ ਇੱਥੇ ਹੀ ਦੱਸ ਦੇਵਾਂ। ਜ਼ਿਆਦਾ ਵਧੀਆ ਇਹ ਨਹੀਂ ਕਿ ਤੁਹਾਨੂੰ ਨਾਲ ਨਾਲ ਤਾਂ ਵਿਆਹ ਦਿਖਾਵਾਂ ਅਤੇ ਨਾਲ ਨਾਲ ਆਪਣੇ ਉਸ ਖਾਸ ਖਾਸ ਬੰਦੇ ਨਾਲ ਮਿਲਵਾਵਾਂ। ਆ ਜਾਓ ਜੀ ਫਿਰ ਮੇਰੇ ਨਾਲ ਨਾਲ। ਸਰ ਭਾਜੀ, ਤੁਸੀਂ ਵਿਆਹ 'ਚ ਆਏ ਹੋ? ਭਾਜੀ ਕੱਪੜਿਆਂ ਤੋਂ ਕੀ ਲੱਗਦਾ ਮੈਂ ਕਿੱਥੇ ਆਇਆ? ਉਹ ਨਹੀਂ ਨਹੀਂ ਸੋਰੀ, ਮਤਲਬ ਤੁਸੀਂ ਇਨਵਾਈਟਡ ਹੋ ਵਿਆਹ 'ਚ? ਭਾਜੀ ਮੈਂ ਮੁਫਤ ਦੀਆਂ ਰੋਟੀਆਂ ਥੋੜ੍ਹੀ ਖਾਣਾ ਆ। ਓਹੋ ਭਾਜੀ ਸੋਰੀ, ਗੁੱਸਾ ਨਾ ਕਰੋ। ਮੇਰਾ ਮਤਲਬ ਮੈਂ ਪੁੱਛਣਾ ਇਹ ਚਾਹੁੰਦਾ ਸੀਗਾ ਜੀ, ਕੁੜੀ ਦਾ ਵਿਆਹ ਕਿ ਮੁੰਡੇ ਦਾ ਵਿਆਹ ਹੈ? ਭਾਜੀ ਤੁਸੀਂ ਐਡੇ ਬੜੇ ਹੋ ਗਏ, ਤੁਹਾਨੂੰ ਤਾਂ ਕੁੜੀ ਮੁੰਡੇ ਦਾ ਵਿਆਹ ਇਕੱਠਾ ਹੀ ਹੁੰਦਾ ਹੈ। ਉਹ ਭਾਜੀ ਸੋਰੀ, ਮੇਰਾ ਮਤਲਬ ਉਹ ਨਹੀਂ, ਮਤਲਬ ਤੁਸੀਂ ਕੁੜੀ ਵੱਲੋਂ ਆਏ ਹੋ ਕਿ ਮੁੰਡੇ ਵੱਲੋਂ ਆਏ? ਇਹ ਗੱਲ ਹੈ, ਮੈਂ ਆਇਆ ਕੁੜੀ ਵੱਲੋਂ। ਪੁੱਛਣਾ ਚਾਹੁੰਦਾ ਕੁੜੀ ਵੱਲੋਂ ਆਇਆ ਮੈਂ ਭਾਜੀ। ਅੱਛਾ, ਕੁੜੀ ਵੱਲੋਂ, ਮਤਲਬ ਤੁਸੀਂ ਕੁੜੀ ਦੇ ਭਰਾ ਲੱਗਦੇ ਹੋ ਮੈਨੂੰ, ਹੈ ਨਾ? ਜਿਉਂਦੇ ਰਹੋ ਭਾਜੀ, ਪੈਸੇ ਮੈਂ ਕੁੜੀ ਦਾ ਪਿਓ ਹੈ। ਹੈ ਜੀ? ਵਾਹ ਜੀ, ਚਲੋ ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਡੀ ਬੇਟੀ ਦੇ ਵਿਆਹ ਦੀਆਂ। ਸ਼ੁਕਰੀਆ, ਥੈਂਕ ਯੂ। ਅਤੇ ਭਾਅ ਜੀ, ਉਹ ਮੈਂ ਨਾ ਐਕਚੁਲੀ ਇੱਕ ਗੱਲ ਪੁੱਛਣਾ ਚਾਹੁੰਦਾ ਸੀਗਾ। ਹਾਂਜੀ ਹਾਂਜੀ, ਉਹ ਜਿਹੜੇ ਮੁੰਡੇ ਦਾ ਵਿਆਹ ਨਾ, ਅਸੀਂ ਉਹਨੂੰ ਮਿਲਣਾ ਚਾਹੁੰਦੇ ਸੀ। ਤੁਸੀਂ ਉਹਦੇ ਬੂਟ ਚੱਕਣੇ ਆ? ਨਹੀਂ ਨਹੀਂ ਨਹੀਂ, ਬੂਟ ਨਹੀਂ ਚੱਕਣੇ, ਦਰਅਸਲ ਉਹਨਾਂ ਕਰਕੇ ਅਸੀਂ ਸਪੈਸ਼ਲ ਬਹੁਤ ਦੂਰੋਂ ਆਏ ਹਾਂ ਜੀ। ਕਿਉਂ? ਕਿਉਂ? ਉਹਨਾਂ ਨੂੰ ਮਿਲਣਾ ਜੀ। ਅੱਛਾ, ਉਹਨਾਂ ਨੂੰ ਮਿਲਣਾ। ਅੱਛਾ, ਐਂ ਦੱਸੋ ਪਹਿਲਾਂ ਰੋਟੀ ਖਾ ਲਈ? ਹਾਂਜੀ ਖਾ ਲਈ ਜੀ, ਖਾ ਲਈ। ਕੁਲਫੀ ਖਾਧੀ ਸੀ? ਕੁਲਫੀ, ਹਾਂ ਕੁਲਫੀ ਨਾਲ। ਕੁਲਫੀ ਆਈਸਕ੍ਰੀਮ ਖਾ ਲਈ? ਹਾਂਜੀ। ਅੱਛਾ ਅੱਛਾ, ਚਲੋ ਤੁਸੀਂ ਆਈਸਕ੍ਰੀਮ ਖਾ ਲਈ, ਫਿਰ ਸ਼ਗਨ? ਸ਼ਗਨ ਸ਼ਗਨ ਦੇ ਕੇ ਜਾਵਾਂਗੇ, ਇੱਥੇ ਹੀ ਹਾਂ ਮੈਂ, ਹਜੇ ਇੱਥੇ ਹੀ ਹਾਂ। ਭਾਈ ਰੋਟੀ ਖਾ ਲਈ ਤਾਂ ਸ਼ਗਨ ਭਾਅ ਜੀ, ਤੁਹਾਨੂੰ ਪਤਾ ਬਣਦਾ ਜਾਣ ਵੇਲੇ ਦੇਵਾਂਗੇ ਪੱਕਾ। ਮੈਂ ਦਰਅਸਲ ਲਿਫਾਫਾ ਭੁੱਲ ਆਇਆ ਸ਼ਗਨ ਵਾਲਾ, ਮੈਂ ਹੁਣੇ ਮੁੰਡੇ ਤੋਂ ਮੰਗਾ ਕੇ ਸ਼ਗਨ ਦੇ ਕੇ ਜਾਵਾਂਗਾ ਪੱਕਾ। ਕਿ ਤੁਸੀਂ ਹਰ ਵਿਆਹ 'ਚ ਭੁੱਲਦੇ ਹੋ ਲਿਫਾਫਾ ਕਿ ਲੈ ਕੇ ਵੀ ਜਾਂਦੇ ਹੋ? ਮੈਂ ਸ਼ਗਨ ਦੇ ਕੇ ਜਾਊਂ, ਸ਼ਗਨ ਦੇ ਕੇ ਨਹੀਂ। ਲਿਫਾਫਾ ਹਰ ਵਿਆਹ 'ਚ ਭੁੱਲਦੇ ਹੋ ਕਿ ਇਸੇ 'ਚ ਭੁੱਲੇ ਹੋ? ਨਹੀਂ, ਇਸੇ 'ਚ ਭੁੱਲੇ ਸਪੈਸ਼ਲੀ? ਹਾਂਜੀ, ਸਪੈਸ਼ਲੀ ਨਹੀਂ ਵੈਸੇ। ਚਲੋ ਫਿਰ ਠੀਕ ਹੈ ਭਾਅ ਜੀ, ਮੁੰਡਾ ਉੱਧਰ ਬੈਠਾ, ਤੁਸੀਂ ਮਿਲੋ ਫਿਰ ਜਾਓ, ਤੇ ਮੈਨੂੰ ਸ਼ਗਨ ਨਾ ਭੁੱਲਣਾ ਭਾਜੀ। ਨਹੀਂ ਨਹੀਂ ਪੱਕਾ ਜੀ, ਪੱਕਾ ਦੇ ਕੇ ਜਾਊਂਗਾ ਜੀ। ਥੈਂਕ ਯੂ। ਸ਼ਗਨ ਲੈਣ ਚ ਕਰਕੇ ਤਾਂ ਮੈਂ 100 ਬੰਦਾ ਵਾਧੂ ਬੁਲਾਇਆ ਭਾਜੀ। ਓ ਵਾਹ ਜੀ ਵਾਹ, ਕੀ ਬਾਤ ਹੈ। ਸ਼ਗਨ ਦੇ ਲਾਲਚ ਕਰਕੇ ਹੀ ਬੁਲਾਇਆ। ਰੋਟੀਆਂ ਜੇ ਸਾਰੀਆਂ ਸ਼ਗਨ ਜਿੰਨੀਆਂ ਖਾ ਗਏ ਫਿਰ? ਰੋਟੀਆਂ ਸੀ ਘੱਟ ਬਣਾ ਲਈਆਂ। ਇਹ ਸਕੀਮ ਠੀਕ ਆ, ਚਲੋ ਜ਼ਰੂਰ ਦੇ ਕੇ ਜਾਊਂਗਾ ਜੀ, ਚਿੰਤਾ ਨਾ ਕਰੋ, ਪੂਰੇ 21 ਰੁਪਏ ਸ਼ਗਨ ਦੇ ਕੇ ਜਾਊਂਗਾ। ਥੈਂਕ ਯੂ। ਹੈਲੋ ਵੀਰੇ, ਮੈਂ ਨਹੀਂ ਕੁਝ ਕੀਤਾ। ਓ ਹੈਲੋ ਭਾਜੀ, ਮੈਂ ਨਹੀਂ ਕੁਝ ਕੀਤਾ। ਓ ਨਹੀਂ ਕੁਝ ਕੀਤਾ ਵੀਰੇ, ਗੱਲ ਸੁਣੋ। ਹੈਲੋ ਹਾਂਜੀ, ਓ ਮੈਂ ਦਰਅਸਲ ਜਿਹੜੇ ਮੁੰਡੇ ਦਾ ਵਿਆਹ ਉਹਨੂੰ ਮਿਲਣਾ। ਮੈਂ ਵਿਆਹ ਵਾਲਾ ਮੁੰਡਾ? ਵਿਆਹ ਵਾਲਾ ਮੁੰਡਾ ਲੱਗਦਾ ਤਾਂ ਹੈ ਨਹੀਂ। ਮੈਂ ਵਿਆਹ ਵਾਲੇ ਘਰੇ, ਮੈਂ ਵਿਆਹ ਵਾਲਾ ਮੁੰਡਾ। ਉਹ ਵਿਆਹ ਵਾਲੇ ਘਰੇ ਤਾਂ ਹੋਰ ਵੀ ਬੜੇ ਮੁੰਡੇ ਆਏ, ਦਰਅਸਲ ਮੈਂ ਉਹਨੂੰ ਮਿਲਣਾ ਜਿਹੜੇ ਮੁੰਡੇ ਦਾ ਵਿਆਹ ਆ। ਮੇਰਾ ਵਿਆਹ ਪੂਰੇ 2 ਸਾਲ ਬਾਅਦ? ਹਾਂ 2 ਸਾਲ ਬਾਅਦ ਵਿਆਹ, ਫਿਰ ਇੱਥੇ ਖੜੇ ਹੀ ਕਰਦੇ ਹੋ? ਜਾਓ ਜਾ ਕੇ ਤਿਆਰੀ ਤਿਊਰੀ ਕਰੋ, ਨੇੜੇ ਆ ਗਿਆ। ਕੀਤੀਆਂ? ਕਰ ਲੀਆਂ। ਹੂੰ, ਅੱਛਾ ਜੀ। ਹਾਂਜੀ, ਉਹਨੂੰ ਕਿਹਨੇ ਕੁੜੀ ਦੇਤੀ? ਗੁਆਂਢੀਆਂ ਨੇ। ਅੱਛਾ, ਗੁਆਂਢ 'ਚ ਵਿਆਹ? ਹਾਂ। ਇਹ ਕਿੱਦਾਂ ਹੋ ਗਿਆ? ਪਹਿਲਾਂ ਉਹ ਜੀਤੇ ਨਾਲ ਭੱਜ ਗਈ, ਫਿਰ ਉਹ ਪੋਲੇ ਨਾਲ ਭੱਜ ਗਈ, ਫਿਰ ਉਹ ਸੁੱਕੇ ਨਾਲ ਭੱਜ ਗਈ, 3 ਵਾਰੀ ਮੈਂ ਮੋੜ ਕੇ ਲਿਆ। ਕੁੜੀ ਵਾਲੇ ਕਹਿੰਦੇ ਸਾਡੇ ਨਾਲੋਂ ਜ਼ਿਆਦਾ ਸਾਡੀ ਕੁੜੀ ਦਾ ਖਿਆਲ ਤੂੰ ਰੱਖਦਾ, ਤੁਸੀਂ ਉਹ ਰੱਖ ਲਾ। ਬਿਲਕੁਲ ਸਹੀ ਕਹਿੰਦੇ ਕੁੜੀ ਵਾਲੇ ਵੀਰੇ, ਬਹੁਤ ਚੰਗਾ ਕੰਮ ਕਰਦਾ ਤੂੰ, ਬਹੁਤ ਬਹੁਤ ਵਧਾਈਆਂ ਤੈਨੂੰ ਵਿਆਹ ਦੀਆਂ, ਮੈਂ ਇੱਥੇ ਮੁੰਡਾ ਆਪੇ ਲੱਭ ਲੈਂਦਾ। ਥੈਂਕ ਯੂ। ਲਓ ਜੀ, ਜਿਹੜੇ ਖਾਸ ਬੰਦੇ ਦੇ ਵਿਆਹ 'ਤੇ ਆਪਾਂ ਖਾਸ ਤੌਰ 'ਤੇ ਇੰਨੀ ਦੂਰ ਆਏ ਹਾਂ, ਆਹ ਮੇਰੇ ਮਗਰ ਖੜੇ ਆ, ਬੁਲਾਵਾਂ ਫਿਰ ਅਤੇ ਮਿਲਾਵਾਂ ਤੁਹਾਡੇ ਨਾਲ। ਆਹ ਦੇਖਿਓ ਭਾਅ ਜੀ, ਸਤਿ ਸ਼੍ਰੀ ਅਕਾਲ, ਵੈਲਕਮ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਕਿਆ ਬਾਤ ਹੈ ਮਹਾਰਾਜ ਜੀ, ਆਇਆਂ ਨੂੰ ਬਹੁਤ ਵਧੀਆ ਹਾਲ, ਤੁਹਾਡੇ ਬਿਲਕੁਲ ਠੀਕ ਠਾਕ ਆ। ਮੈਂ ਕਿਹਾ ਵਿਆਹ ਦੀਆਂ ਮੁਬਾਰਕਾਂ ਹੋਣ ਜੀ। ਵਿਆਹ ਦੀਆਂ ਤੁਹਾਨੂੰ ਵੀ ਮੁਬਾਰਕਾਂ, ਪਰ ਕਿਹਦਾ ਵਿਆਹ? ਤੁਹਾਡਾ? ਨਹੀਂ ਨਹੀਂ ਮਹਾਰਾਜ, ਮੇਰਾ ਵਿਆਹ ਨਹੀਂ ਹੈ, ਮੇਰੇ ਅਸਲ 'ਚ ਵੀਡੀਓ ਦਾ ਵਿਆਹ। ਨਹੀਂ, ਉਹ ਮੇਰੇ ਕਹਿਣ ਦਾ ਮਤਲਬ ਕਿ ਸਾਡੇ ਸ਼ੂਟ ਦਾ ਵਿਆਹ। ਉਹ ਮਤਲਬ ਮੇਰੇ ਕਹਿਣ ਦਾ ਕਿ ਸਾਡੇ ਮਤਲਬ ਵਿਆਹ ਹੀ ਵਿਆਹ ਹੋਈ ਜਾ ਰਹੀ ਹੈ, ਮੈਨੂੰ ਸਮਝ ਨਹੀਂ ਆ ਰਹੀ। ਅਸਲ 'ਚ ਕੁਛ ਨਾ ਕੁਛ ਤਾਂ ਹੈ, ਉਹ ਸਿਆਣੇ ਕਹਿੰਦੇ ਹੁੰਦੇ ਨਾ ਕਿ ਫਲਾਣਿਆ ਬਹਿਜਾ ਬਹਿਜਾ ਹੋ ਗਈ, ਪਰ ਸਾਡੇ ਸ਼ੂਟ 'ਤੇ ਤਾਂ ਵਿਆਹ ਵਿਆਹ ਹੋ ਗਈ, ਮੈਨੂੰ ਸਮਝ ਨਹੀਂ ਆਈ ਇਹ ਕੀ ਹੋ ਕੀ ਰਿਹਾ, ਮੈਨੂੰ ਸਮਝ ਨਹੀਂ ਆ ਰਹੀ। ਮੈਂ ਹੁਣ ਰਾਜ਼ ਖੋਲਦਾ, ਆਪਾਂ ਲਖਵਿੰਦਰ ਵਡਾਲੀ, ਤੁਸੀਂ ਸ਼ਕਲ ਦੇ ਕੇ ਪਛਾਣ ਹੀ ਲਿਆ, ਲਖਵਿੰਦਰ ਵਡਾਲੀ ਜੀ ਦੇ ਸ਼ੂਟ 'ਤੇ, ਵੀਡੀਓ ਸ਼ੂਟ 'ਤੇ ਪਹੁੰਚੇ ਹਾਂ, ਅਤੇ ਸ਼ੂਟ ਦੇ ਵਿੱਚ ਪੂਰਾ ਵਿਆਹ ਵਾਲਾ ਮਾਹੌਲ ਬਣਿਆ ਹੋਇਆ, ਅਤੇ ਭਾਅ ਜੀ ਵਿਆਹ ਕਰਾ ਰਹੇ ਨੇ ਮੇਰੇ ਖਿਆਲ। ਅਸਲ 'ਚ ਮੇਰੇ
एक गाने का वीडियो शूट चल रहा और इस शूट के सारा जिन्ना भी तुम देख रहे हो सैट जोड़ा वो विह वाला माहौल बनया हुआ मेरे इस वीडियो के यानी कि मेरे एक वीडियो तेरा इश्क नचाऊंदा वे सजना सानू तो नचना नहीं आता तेरे इश्क की मस्ती ऐसी है सानू तो दसना नहीं आता सो उस गाने का ये वीडियो शूट किया जा रहा सो तो करके सैट जोड़ा वो विह वाला लाया हुआ ਭਾਜੀ ਮੁਬਾਰਕਾਂ ਹੁਣ ਫਿਰ ਤੁਸੀਂ ਹੁਣ ਗਾਣੇ 'ਚ ਮਾਡਲਿੰਗ ਕਰ ਰਹੇ ਫਿਰ ਕਹਿਣ ਲੱਗੇ ਮੁਬਾਰਕਾਂ ਹੁਣ ਤੁਹਾਨੂੰ ਵਿਆਹ ਦੀਆਂ ਨਹੀਂ ਹੁਣ ਮੈਂ ਹੋਰ ਗੱਲ ਕਹਿਣ ਲੱਗਾ ਮੁਬਾਰਕਾਂ ਹੁਣ ਤੁਹਾਨੂੰ ਤੁਸੀਂ ਮਾਡਲਿੰਗ ਕਰ ਰਹੇ ਹੋ ਗਾਣੇ 'ਚ ਅਤੇ ਗਾਣੇ ਦਾ ਸਿੰਗਰ ਕੌਣ ਹੈ ਜੀ ਬਾਬੇ ਉਹ ਮਾਡਲਿੰਗ ਮਤਲਬ ਮੈਂ ਸਿੰਗਰ ਹਾਂ ਯਾਰ ਮੈਂ ਗਾਇਆ ਭਾਜੀ ਗਾਣਾ ਨਹੀਂ ਨਹੀਂ ਦਰਅਸਲ ਇਹ ਗੱਲ ਮੈਂ ਤਾਂ ਕਹੀ ਤੁਸੀਂ ਭਾਜੀ ਸਿੰਪਲ ਤਰੀਕੇ ਨਾਲ ਬੋਲ ਦੱਸ ਰਹੇ ਹੋ ਗਾਣੇ ਦੇ ਇੱਦਾਂ ਥੋੜ੍ਹੀ ਮਜ਼ਾ ਆਉਂਦਾ ਤੁਹਾਡੀ ਗਾਇਕੀ ਦੀ ਦੁਨੀਆ ਕਾਇਲ ਆ ਅਤੇ ਅਸੀਂ ਹੁਣ ਸੁਣਾਂਗੇ ਨਹੀਂ ਮੈਂ ਵੀ ਕਹਾਂ ਅੱਛਾ ਚਲੋ ਕੋਈ ਨਹੀਂ ਮੈਨੂੰ ਸੁਣਾਉਣਾ ਤਾਂ ਪੈਣਾ ਹੀ ਆ तेरा इश्क नचाउंदा वे सजना सानू ते नचना नहीं आउंदा तेरा इश्क नचाउंदा वे सजना सानू ते नचना नहीं आउंदा तेरे इश्क दी मस्ती ऐसी है इश्क दी मस्ती ऐसी है सानू ते दसना नहीं आउंदा तेरा इश्क नचाउंदा ਨੱਚਣਾ ਨਹੀਂ ਆਉਂਦਾ ਤੇਰਾ ਇਸ਼ਕ ਨਚਾਉਂਦਾ ਵੇ ਸਜਣਾ ਸਾਨੂੰ ਤੇ ਨੱਚਣਾ ਨਹੀਂ ਆਉਂਦਾ ਵਾਹ ਜੀ ਵਾਹ ਭਾਅ ਜੀ ਤੁਹਾਡੇ ਪਹਿਲੇ ਵਾਲੇ ਗੀਤਾਂ ਵਾਂਗੂ ਇਸ ਗੀਤ ਦੇ ਵਿੱਚ ਇੱਕ ਖਾਸ ਕਿਸਮ ਦੀ ਮਜ਼ਾ ਰੂਹਾਨੀਅਤ ਸਾਦਗੀ ਸਾਰਾ ਕੁਛ ਹੈ ਰੋਮਾਂਸ ਵੀ ਹੈ ਬੜੇ ਸਾਦਗੀ ਵਾਲੇ ਤਰੀਕੇ ਨਾਲ ਅਤੇ ਭਾਅ ਜੀ ਤੁਸੀਂ ਵੈਸੇ ਗੱਲ ਕਹਿ ਰਹੇ ਹੋ ਮੈਨੂੰ ਨੱਚਣਾ ਨਹੀਂ ਆਉਂਦਾ ਮੈਂ ਥੋੜ੍ਹੀ ਦੇਰ ਪਹਿਲਾਂ ਮੇਕਿੰਗ ਦੇਖ ਰਿਹਾ ਸੀਗਾ ਬੈਠ ਕੇ ਤੁਸੀਂ ਤਾਂ ਪੂਰੇ ਵੱਟ ਕੱਢੇ ਵੇ ਇਹੀ ਨੱਚਣ ਵਾਲੇ ਇਹ ਕਿਹਦਾ ਇਸ਼ਕ ਨਚਾ ਰਿਹਾ ਸੀ ਤੁਹਾਨੂੰ ਇਹ ਅਸਲ 'ਚ ਮਨਜਿੰਦਰ ਹੁੰਦਲ ਜੀ ਦਾ ਇਸ਼ਕ ਨਚਾ ਰਿਹਾ ਸੀਗਾ ਹਾਂਜੀ ਵੀਡੀਓ ਡਾਇਰੈਕਟਰ ਜਿਹੜੇ ਨੇ ਉਹਨਾਂ ਨੇ ਬਹੁਤ ਹੀ ਅੱਛਾ ਵੀਡੀਓ ਪਲਾਨ ਕੀਤਾ ਬੜੇ ਅੱਛੇ ਤਰੀਕੇ ਦੇ ਨਾਲ ਬੜੀ ਸਟੋਰੀ ਲਾਈਨ ਅਤੇ ਮੇਰੇ ਖਿਆਲ 'ਚ ਮੇਰੇ ਜਿੰਨੇ ਵੀ ਵੀਡੀਓਜ਼ ਹੋਏ ਆ ਉਹ ਤਕਰੀਬਨ ਲੋਕ ਮੈਨੂੰ ਕਹਿ ਦਿੰਦੇ ਭਾਅ ਜੀ ਤੁਸੀਂ ਰਾਜਸਥਾਨ ਬੜੇ ਸ਼ੂਟ ਕਰਦੇ ਯਾਰ ਹੈ ਨਾ ਤੁਹਾਡੀ ਕੋਈ ਮਹਿਲਾ ਵਾਲਿਆਂ ਨਾਲ ਜ਼ਿਆਦਾ ਹੀ ਯਾਰੀ ਲੱਗਦੀ ਹੈ ਸੋ ਇਸ ਕਰਕੇ ਅਸੀਂ ਪਹਿਲੀ ਵਾਰੀ ਪੰਜਾਬ ਦੇ ਵਿੱਚ ਮੇਰੇ ਖਿਆਲ ਪਹਿਲੀ ਜਾਂ ਦੂਸਰੀ ਵਾਰੀ ਇਹ ਦੂਸਰਾ ਵੀਡੀਓ ਹੈ ਮਨਜਿੰਦਰ ਹੁੰਦਲ ਹੋਰਾਂ ਦੇ ਨਾਲ ਜਿਹੜਾ ਮਤਲਬ ਪੰਜਾਬ 'ਚ ਰਹਿ ਕੇ ਸ਼ੂਟ ਕੀਤਾ ਬਾਕੀ ਦੋ ਉਹਨਾਂ ਨਾਲ ਕੀਤੇ ਸੀ ਇੱਕ ਪਿੰਡ ਯਾਦ ਆਉਂਦਾ ਕਦੇ ਮਾਂ ਯਾਦ ਆਉਂਦੀ ਇੱਕ ਉਹ ਗਾਣਾ ਸੀ ਮੇਰੀ ਪਿਛਲੀ ਐਲਬਮ ਦਾ ਗਾਣਾ ਸੀ ਹਾਂ ਕਦੇ ਪਿੰਡ ਯਾਦ ਆਉਂਦਾ ਕਦੇ ਮਾਂ ਯਾਦ ਆਉਂਦੀ ਉਹ ਇੱਕ ਪਿੰਡ 'ਚ ਕੀਤਾ ਸੀ ਉਸ ਤੋਂ ਬਾਅਦ ਇੱਕ ਮਸਤ ਕੀਤਾ ਸੀ ਉਹ ਇੰਡੀਆ 'ਚ ਕੀਤਾ ਸੀਗਾ ਔਰ ਇਹ ਤੀਜਾ ਵੀਡੀਓ ਜਿਹੜਾ ਇੰਡੀਆ 'ਚ ਕੀਤਾ ਔਰ ਇਸ ਤੋਂ ਪਹਿਲਾਂ ਦੋ ਵੀਡੀਓ ਅਸੀਂ ਥਾਈਲੈਂਡ ਵੀ ਕੀਤੇ ਮੰਨਿਆ ਕਿ ਸੋਹਣੇ ਆਂਕੜਾ ਦਿਖਾਇਆ ਨਾ ਕਰੋ ਅਤੇ ਬੜਾ ਹਾਂਜੀ ਰਾਮਾਂ 'ਚ ਪੈਣਾ ਦੇਖੋ ਅਸੀਂ ਇੰਨੀ ਮਿਹਨਤ ਕਰ ਰਹੇ ਹਾਂ ਦੇਖੋ ਖੂਨ ਪਸੀਨੇ ਦੀ ਕਮਾਈ ਦੇਖੋ ਆਹ ਦੇਖੋ ਮੰਨਦੇ ਹੋ ਇਹ ਜਿੰਨੀ ਮਿਹਨਤ ਭਾਅ ਜੀ ਕਰ ਰਹੇ ਇਸ ਤੋਂ ਦੁੱਗਣਾ ਚੌਗਣਾ ਪਿਆਰ ਦੇਣਾ ਆਪਾਂ ਅੱਗੇ ਵੀ ਦਿੰਦੇ ਆਏ ਹਾਂ ਇਸ ਵਾਰੀ ਹੋਰ ਜ਼ਿਆਦਾ ਦੇਣਾ ਇਸ ਵਾਰੀ ਤੁਸੀਂ ਪਸੀਨਾ ਵੀ ਦੇਖ ਲਿਆ ਭਾਅ ਜੀ ਬਿਲਕੁਲ ਹੁਣੇ ਦੇਖੋ ਮੈਂ ਪ੍ਰੈਕਟਿਸ ਕਰਕੇ ਆਇਆ ਨਾ ਬਿਲਕੁਲ ਪ੍ਰੈਕਟਿਸ ਕਰਦਾ ਹੀ ਇੱਥੇ ਮੈਂ ਅਜੇ ਆ ਕੇ ਅਜੇ ਸਾਹ ਵੀ ਨਹੀਂ ਲਿਆ ਰੋਟੀ ਵੀ ਨਹੀਂ ਖਾਣ ਦਿੱਤੀ ਮਹਾਰਾਜ ਕੋਈ ਗੱਲ ਨਹੀਂ ਬਾਬਿਓ ਚਲੋ ਇਹ ਜਿਹੜੀ ਸਰੋਤਿਆਂ ਦਾ ਜਿਹੜਾ ਪਿਆਰ ਉਹ ਸਾਡੇ ਲਈ ਸਭ ਕੁਛ ਹੈ ਇਹ ਜਿਹੜੀ ਦਿਨ ਰਾਤ ਦੀ ਮਿਹਨਤ ਕਰਦੇ ਹਾਂ ਇਹਨਾਂ ਲਈ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਇਹਨਾਂ ਨੂੰ ਸਾਡੀ ਜਿਹੜੀ ਕੀਤੀ ਮਿਹਨਤ ਹੈ ਉਹ ਨਜ਼ਰ ਆਵੇ ਔਰ ਉਹਨੂੰ ਇਹ ਐਪਰੀਸ਼ੀਏਟ ਕਰਨ ਅਤੇ ਸਾਨੂੰ ਇਸ ਚੀਜ਼ ਦੀ ਦਾਤ ਦੇਣ ਸੋ ਇਸ ਲਈ ਅਸੀਂ ਇੰਨੀ ਮਿਹਨਤ ਕਰਦੇ ਹਾਂ ਬਿਲਕੁਲ ਜ਼ਰੂਰ ਮਿਲੇਗੀ ਭਾਅ ਜੀ ਤੁਹਾਡੇ ਅਗਲੇ ਪਹਿਲਾਂ ਵੀ ਸਾਰੇ ਸੌਂਗਸ ਨੂੰ ਮਿਲੀ ਇਹਨੂੰ ਵੀ ਜ਼ਰੂਰ ਮਿਲੇਗੀ ਭਾਅ ਜੀ ਇਸ ਸੌਂਗ ਬਾਰੇ ਅੱਗੇ ਗੱਲ ਕਰਦੇ ਹੋਏ ਇਸ ਸੌਂਗ ਦੇ ਲਿਰਿਕਸ ਬੜੇ ਪਿਆਰੇ ਲੱਗੇ ਮੈਨੂੰ ਸੁਣ ਕੇ ਇਹ ਕਿਹਨਾਂ ਦੇ ਲਿਖੇ ਹੋਏ ਇੱਕ ਨਵੇਂ ਸ਼ਾਇਰ ਨੇ ਉਹਨਾਂ ਦਾ ਇਹ ਗੀਤ ਲਿਖਿਆ ਹੋਇਆ ਲੱਕੀ ਨੂਰ ਉਹਨਾਂ ਦਾ ਨਾਮ ਤਾਂ ਹੈ ਵੀ ਲੱਕੀ ਨੇ ਮੇਰੇ ਲਈ ਵੀ ਲੱਕੀ ਨੇ ਇੱਕ ਹੋਰ ਬੜਾ ਪਿਆਰਾ ਗਾਣਾ ਮੈਂ ਉਹਨਾਂ ਦਾ ਲਾਂਚ ਕਰਨਾ ਹਾਲੇ ਉਹ ਮੇਰੀ ਜ਼ਿੰਦਗੀ ਦਾ ਹੁਣ ਤੱਕ ਦਾ ਬੈਸਟ ਗਾਣਾ ਹੋਏਗਾ ਮੈਨੂੰ ਇੱਦਾਂ ਲੱਗਦਾ ਔਰ ਉਹ ਸ਼ਾਇਦ ਪਰਮਾਤਮਾ ਦੀ ਕਿਰਪਾ ਇੱਦਾਂ ਹੀ ਬਣੀ ਰਹੀ ਤਾਂ ਮੈਨੂੰ ਲੱਗਦਾ ਉਹ ਇਤਿਹਾਸ ਬਣੂਗਾ ਗੀਤ ਉਹ ਅਤੇ ਇਹ ਵੀ ਲੱਕੀ ਨੂਰ ਦਾ ਹੀ ਲਿਖਿਆ ਹੋਇਆ ਗੀਤ ਹੈ ਬਹੁਤ ਹੀ ਸੋਹਣਾ ਤੇਰਾ ਇਸ਼ਕ ਨਚਾਉਂਦਾ ਵੇ ਸਜਣਾ ਸਾਨੂੰ ਤਾਂ ਨੱਚਣਾ ਨਹੀਂ ਆਉਂਦਾ ਤੇਰੇ ਇਸ਼ਕ ਦੀ ਮਸਤੀ ਐਸੀ ਇਹ ਸਾਨੂੰ ਤਾਂ ਦੱਸਣਾ ਨਹੀਂ ਆਉਂਦਾ ਸੋ ਉਮੀਦ ਕਰਦੇ ਹਾਂ ਕਿ ਸਰੋਤਿਆਂ ਨੂੰ ਇਹਦਾ ਵੀਡੀਓ ਵੀ ਅਤੇ ਆਡੀਓ ਪਸੰਦ ਆਏਗਾ ਆਡੀਓ ਤਾਂ ਪਹਿਲਾਂ ਪਸੰਦ ਆ ਚੁੱਕਾ ਇੰਡੀਆ ਦੇ ਚੈਨਲ ਨੇ ਬਹੁਤ ਵੱਡੇ ਚੈਨਲ ਨੇ ਇੰਡੀਆ ਦੇ ਬਹੁਤ ਵੱਡੇ ਚੈਨਲ ਨੇ ਬੈਸਟ ਆਲ ਐਲਬਮ ਆਫ ਦਾ ਈਅਰ ਉਹਨੂੰ ਅਵਾਰਡ ਦਿੱਤਾ ਰਾਂਝਣਾ ਹਾਂ ਮੈਂ ਦੱਸਦਿਆਂ ਕਿ ਰਾਂਝਣਾ ਐਲਬਮ ਦਾ ਹੀ ਗਾਣਾ ਪਹਿਲਾ ਵੀਡੀਓ ਸੀ ਟੱਪੇ ਕੋਈ ਪੱਖਾ ਹਵਾ ਦਿੰਦਾ ਦੂਜਾ ਸੀ ਤੇਰੇ ਬਿਨਾਂ ਰਾਂਝਿਆ ਵੀ ਹੀਰ ਕਿਹੜੇ ਕੰਮ ਦੀ ਅਤੇ ਤੀਜਾ ਵੀਡੀਓ ਮੈਂ ਇਹ ਸ਼ੂਟ ਕਰਨ ਲੱਗਾ ਅਸਲ 'ਚ ਮੇਰਾ ਟਾਈਮ ਹੀ ਨਹੀਂ ਲੱਗਾ ਦੋ ਤਿੰਨ ਮਹੀਨੇ ਪਹਿਲਾਂ ਮੈਨੂੰ ਆਹ ਜਿਹੜਾ ਨਾ ਬੰਦਾ ਆਹ ਜਿਹੜਾ ਆਹ ਦੇਖੋ ਇਹ ਇੰਨੀ ਸ਼ਤਾਨ ਦੀ ਟੂਟੀ ਹੈ ਸਾਰੇ ਵੀਡੀਓ 'ਚ ਮੈਨੂੰ ਇਹਨੇ ਤੰਗ ਕਰ ਮਾਰਿਆ ਔਰ ਇਹ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਿਆ ਸਰਬਜੀਤ ਭਾਅ ਜੀ ਇਹ ਸ਼ਹਿਰੀਮਾਨ ਮੇਰੇ ਬਹੁਤ ਹੀ ਅੱਛੇ
ਦੋਸਤ ਔਰ ਪੰਜਾਬ ਦੇ ਬਹੁਤ ਹੀ ਸੁਰੀਲੇ ਸਿੰਗਰ ਹੋਣਹਾਰ ਸਿੰਗਰ, ਇਹ ਉਹਨਾਂ ਦਾ ਨੈਫਿਊ ਅਤੇ ਇੰਨਾ ਸ਼ਤਾਨ, ਇੰਨਾ ਸ਼ਤਾਨ, ਇਹ ਥੋੜ੍ਹਾ ਜਿਹਾ ਨਾ ਸੁਰਜ ਕਰਨ ਵਾਲਾ ਆ। ਮੈਂ ਸ਼ੈਰੀ ਮਾਨ ਭਾਈ ਦੇ ਉਹਨਾਂ ਦੇ ਸ਼ੂਟ 'ਤੇ ਗਿਆ ਸੀ ਬਚਪਨ ਵਾਲੇ ਸੌਂਗ ਦੇ, ਉਦੋਂ ਇਹੀ ਸੀ ਸ਼ੈਰੀ ਬਾਈ ਦੇ ਬਚਪਨ ਦਾ ਰੋਲ ਕਰ ਰਿਹਾ, ਬਹੁਤ ਸ਼ਰਾਰਤੀ ਹੈ ਜੀ, ਮੈਂ ਦੇਖਿਆ ਹੋਇਆ ਇਹਨੂੰ। ਓਕੇ, ਹਾਂ ਤਾਂ ਤੂੰ ਕੀ ਕਹਿਣਾ ਆਇਆ ਸੀਗਾ ਮੈਨੂੰ, ਇਹ ਮੈਨੂੰ ਕੀ ਅੱਛਾ ਮੈਨੂੰ ਅੱਛਾ ਇੱਕ ਗੱਲ ਦੱਸ ਸੁਖਮਨ, ਇਹਦਾ ਨਾਮ ਸੁਖਮਨ ਹੈ ਜੀ, ਅਤੇ ਉਹ ਡਾਇਲੋਗ ਥੋੜ੍ਹਾ ਜਿਹਾ ਦੱਸ ਦੇ, ਜਦੋਂ ਮੈਂ ਕੁੜੀ ਨੂੰ ਖਿਲਾਰ ਕੇ ਉਹਦੇ ਨਾਲ ਗੱਲ ਕਰਦਾ ਅਤੇ ਤੂੰ ਆ ਕੇ ਜਦੋਂ ਉਹਨੂੰ ਕਹਿੰਦਾ ਇੱਥੇ ਕੀ ਕਰਦੇ ਸੀ, ਉੱਧਰ ਦੇਖ ਕੇ ਜਿਹੜਾ ਕੈਮਰਾ ਵੀ ਦੇਖਿਆ, ਤੁਸੀਂ ਦੋਨੋਂ ਇੱਥੇ ਛੱਤ 'ਤੇ ਕੀ ਕਰਦੇ ਹੋ? ਵਾਹ ਛੋਟੇ ਉਸਤਾਦ, ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਜੀ ਇਹ, ਅਤੇ ਤਕਰੀਬਨ ਮੈਂ ਗੱਲ ਕਰਦਾ ਸੀ ਐਲਬਮ ਦੀ, ਅਤੇ ਇਹ ਤੀਜਾ ਵੀਡੀਓ ਔਰ ਤੀਜਾ ਹੀ ਗਾਣਾ ਸਾਡਾ, ਟਾਈਮ ਹੀ ਨਹੀਂ ਮਿਲਿਆ ਵਿੱਚ, ਪਹਿਲਾਂ 2 ਮਹੀਨੇ ਮੈਂ ਇੱਕ ਬੱਚਿਆਂ ਦਾ ਸ਼ੋਅ ਕਰਦਾ ਰਿਹਾ, 2 ਮਹੀਨੇ ਉਸ ਚੈਨਲ 'ਤੇ ਲੱਗ ਗਏ, ਉਸ ਤੋਂ ਬਾਅਦ 2 ਮਹੀਨੇ ਅਮੈਰੀਕਾ ਲੱਗ ਗਏ, ਫਿਰ ਉਸ ਤੋਂ ਬਾਅਦ ਆ ਕੇ 2 ਮਹੀਨੇ ਇੱਧਰ, ਸੀਜ਼ਨ 'ਚ ਪਤਾ ਹੀ ਨਹੀਂ ਲੱਗਿਆ ਮੈਨੂੰ, ਇੰਨਾ ਬਿਜ਼ੀ ਰਿਹਾ, 6 ਮਹੀਨੇ ਟਾਈਮ ਪਤਾ ਹੀ ਨਹੀਂ ਲੱਗਿਆ ਕਿੱਦਾਂ ਨਿਕਲ ਗਿਆ। ਪਰ ਭਾਅ ਜੀ ਆਈ ਪ੍ਰੋਮਿਸ, ਕਿਸੇ ਨੂੰ ਪੁੱਛ ਲਿਓ ਤੁਹਾਡੀ ਐਲਬਮ ਕਦੇ ਪੁਰਾਣੀ ਨਹੀਂ ਲੱਗਦੀ, ਤੁਹਾਡੇ ਮਤਲਬ ਸੌਂਗ ਹਜੇ ਵੀ ਉੱਦਾਂ ਹੀ ਤਾਜ਼ਾ ਨੇ, ਰਾਂਝਣਾ ਸੌਂਗ ਤਾਂ ਖਾਸ ਕਰਕੇ, ਟੱਪੇ ਤਾਂ ਚਲੋ ਹੈ ਹੀ ਬਹੁਤ ਵਧੀਆ, ਰਾਂਝਣਾ ਸੌਂਗ ਤਾਂ ਮੇਰੇ ਖਿਆਲ ਫੋਰਐਵਰ ਸੌਂਗ ਹੀ ਆ ਜਿਹੜਾ ਇਸ ਐਲਬਮ ਦਾ ਸੀ। ਇਸ ਐਲਬਮ ਦੇ, ਰਾਂਝਣਾ ਐਲਬਮ ਦੇ 4 ਗਾਣੇ ਮੈਂ ਕਰ ਰਿਹਾ, ਪਹਿਲਾ ਗਾਣਾ ਸੀ ਟੱਪੇ ਕੋਈ ਪੱਖਾ ਹਵਾ ਦਿੰਦਾ, ਦੂਜਾ ਸੀ ਤੇਰੇ ਬਿਨਾਂ ਰਾਂਝਣਾ ਵੀ ਹੀਰ ਕਿਹੜੇ ਕੰਮ ਦੀ, ਅਤੇ ਤੀਜਾ ਹੁਣ ਮੈਂ ਇਹਦਾ ਵੀਡੀਓ ਲਾਂਚ ਕਰੂੰਗਾ, ਅਤੇ ਚੌਥਾ ਆਏਗਾ ਆਵੇ ਆਵੇ ਤੇਰੀ ਯਾਦ ਸੋਹਣੀਏ ਤੂੰ ਨਾਮ ਹੈ, ਉਹ ਅਮੈਰੀਕਾ 'ਚ ਸ਼ੂਟ ਕਰਕੇ ਆਇਆ ਮੈਂ, ਚੌਥਾ ਵੀਡੀਓ ਉਹ ਲਾਂਚ ਕਰਾਂਗੇ ਕੁਛ ਨਵਾਂ ਦੇਖਣ ਨੂੰ। ਹਾਂਜੀ, ਇਹ ਵੀ ਵੀਡੀਓ ਦਾ ਜਿਹੜਾ ਕੰਸੈਪਟ ਹੈ ਨਾ, ਇਹ ਵੀ ਮੇਰੇ ਬਾਕੀ ਵੀਡੀਓਜ਼ ਦੇ ਨਾਲੋਂ ਥੋੜ੍ਹਾ ਜਿਹਾ ਡਿਫਰੈਂਟ ਆ, ਅਤੇ ਉਮੀਦ ਕਰੂੰਗਾ ਕਿ ਲੋਕਾਂ ਨੂੰ ਪਸੰਦ ਆਏਗਾ। ਬਿਲਕੁਲ ਜ਼ਰੂਰ ਪਸੰਦ ਆਏਗਾ। ਉਹਦੇ 'ਚ ਵੀ ਮੈਂ ਬਹੁਤ ਦੇਰ ਪਹਿਲਾਂ ਇੱਕ ਵਾਰੀ ਗਲੇ 'ਚ ਮਫਲਨ ਲੋਫਲਨ ਜਿਹੇ ਪਾ ਕੇ, ਹੈ ਨਾ, ਥੋੜ੍ਹੇ ਵਾਲਸ ਪਾਈ ਕਿਸ ਤਰ੍ਹਾਂ ਕੀ, ਹਾਂ ਚੋਰੀ ਚੋਰੀ ਤੱਕ ਦੀ ਹੈ, ਉਹ ਸਹੋਤਾਜ਼ ਨੇ ਕੀਤਾ ਸੀ ਉਹਦਾ ਮਿਊਜ਼ਿਕ, ਅਤੇ ਉਹ ਉਸੇ ਹੀ ਤਰੀਕੇ ਦਾ ਕੁਛ ਥੋੜ੍ਹਾ ਜਿਹਾ ਮਾਡਰਨ ਕੀਤਾ ਹੈ, ਸੋ ਮੈਂ ਚਾਹਿਆ ਕਿ ਪਹਿਲਾਂ ਇਹ ਗਾਣਾ ਲਾਂਚ ਕਰ ਦਈਏ, ਉਸ ਤੋਂ ਬਾਅਦ ਫਿਰ ਉਹਨੂੰ ਲਾਂਚ ਕਰਾਂਗੇ। ਹਾਂਜੀ, ਠੰਡ ਦਾ ਮੌਸਮ ਆ ਜੂਗਾ ਉਦੋਂ ਤੱਕ। ਭਾਅ ਜੀ ਇਹ ਜਿਹੜੇ ਆਪਾਂ ਸੌਂਗ ਦੀ ਹੁਣ ਗੱਲ ਕਰ ਰਹੇ ਸੀ, ਜਿਹਦੇ ਆਪਾਂ ਸ਼ੂਟ 'ਤੇ ਬਣੇ ਤੇਰਾ ਇਸ਼ਕ ਨਚਾਉਂਦਾ ਜੀ, ਇਹਦਾ ਮਿਊਜ਼ਿਕ 'ਚ ਬੜੀ ਇੱਕ ਮਸਤੀ ਜੀ ਆ, ਮੈਂ ਜਦੋਂ ਖੜਾ ਤੁਹਾਨੂੰ ਦੇਖ ਰਿਹਾ ਨਾ ਨੱਚਦੇ ਨੂੰ, ਮੇਰਾ ਵੀ ਐਂ ਪੈਰ ਵੀ ਹਿਲ ਰਹੇ, ਹੱਥ ਵੀ ਹਿਲ ਰਹੇ ਸੀ। ਇਹ ਮਿਊਜ਼ਿਕ ਕਿਹਦੀ ਕ੍ਰੀਏਟੀਵਿਟੀ, ਕਿਹਨੇ ਕ੍ਰੀਏਟ ਕੀਤਾ ਮਿਊਜ਼ਿਕ? ਇਹਦਾ ਮਿਊਜ਼ਿਕ ਬਣਾਇਆ ਹੈਗਾ ਜੀ ਲਲਿਤ ਦਿਲਦਾਰ ਕਰਕੇ, ਤੁਹਾਡੇ ਲੁਧਿਆਣੇ ਦੇ ਰਹਿਣ ਵਾਲੇ ਬਾਬਿਓ, ਦੇਖੋ ਲੁਧਿਆਣੇ ਵਾਲੇ ਮਹਾਰਾਜ ਛਾ ਰਹੇ ਆ ਅੱਜ ਕੱਲ੍ਹ, ਔਰ ਲਲਿਤ ਦਿਲਦਾਰ ਹੋਣਾ ਨੇ ਇਹਦਾ ਮਿਊਜ਼ਿਕ ਕੀਤਾ, ਅਤੇ ਲਿਰਿਕਸ ਤਾਂ ਮੈਂ ਦੱਸ ਦਿੱਤੇ ਹੁਣੇ, ਗਾਇਆ ਮੈਂ ਹੀ ਹਾਂ, ਫਿਰ ਦੱਸ ਦਿਆਂ ਮੈਂ ਮਾਡਲਿੰਗ, ਇਹ ਮਾਡਲ ਸਾਹਮਣੇ ਗਾਇਆ, ਮੈਂ ਮਾਡਲਿੰਗ ਨਹੀਂ ਕੀਤੀ, ਸਿੰਗਰ ਵੀ ਮੈਂ ਹੀ ਹਾਂ, ਅਤੇ ਮਨਜਿੰਦਰ ਹੁੰਦਲ ਹੁਣਾਂ ਨੇ ਇਸ ਗਾਣੇ ਦਾ ਵੀਡੀਓ ਕੀਤਾ। ਮਨਜਿੰਦਰ ਹੁੰਦਲ ਹੋਰੀ ਉਹ ਖੜੇ ਆ, ਮਾੜੀ ਆਵਾਜ਼ ਦੇ ਲਈ ਇਹਨਾਂ ਨੂੰ, ਜਦ ਤੱਕ ਨਾਲੇ ਮੈਂ ਪ੍ਰੈਕਟਿਸ ਕਰ ਲਾਂ ਥੋੜ੍ਹੀ, ਜਿੱਦਾਂ ਤੁਹਾਡੀ ਮੌਜ ਹੈ, 2 ਮਿੰਟ ਗੱਲਾਂ ਕਰ ਲੈਣਾ, 2 ਮਿੰਟ ਨਾਲ ਹੀ ਕਰ ਲੈਂਦੇ। ਹਾਂ 1 ਮਿੰਟ ਮਨਜਿੰਦਰ ਭਾਅ ਜੀ, 1 ਮਿੰਟ ਆਇਓ ਯਾਰ, ਆਇਓ ਜ਼ਰਾ, ਇੱਧਰ 2 ਗੱਲਾਂ ਕਰ, ਹਾਂਜੀ ਹਾਂਜੀ ਹਾਂਜੀ, ਆ ਜਾਓ ਆ ਜਾਓ ਆ ਜਾਓ।